ਇੱਕ ਹੋਰ ਬੇਨਤੀ ਕਰ ਲਾਂਗਾ ਤੁਹਾਡੇ ਚਰਨਾਂ ਵਿੱਚ ਇੱਕ ਗੱਲ ਯਾਦ ਰੱਖਿਓ ਪਿੰਡਾਂ ਦੇ ਵਿੱਚੋਂ ਪਹਿਲਾਂ ਸੰਘਰਸ਼ ਉੱਠਦਾ ਪਿੰਡਾਂ ਵਿੱਚੋਂ ਅੱਜ ਈਰਸ਼ਿਆਂ ਬਾਦਲਾਂ ਨੇ ਸਾਨੂੰ ਕਿਸੇ ਨੇ ਚੱਕ ਨਹੀਂ ਦਿੱਤਾ ਅੱਜ ਤੱਕ ਸੱਚੀ ਗੱਲ ਹੈ ਜੇ ਕਿਸੇ ਨੇ ਦਿੱਤਾ ਤਾਂ ਬਾਹਰ ਖੜੀ ਕਰਕੇ ਕਵੇ ਮੈਨੂੰ ਆਉਣਾ ਤੁਹਾਡਾ ਪੁੱਤ ਨਸ਼ਿਆਂ ਦੇ ਲਾਏ ਇਹਨਾਂ ਲੋਕਾਂ ਨੇ ਅੱਜ ਨਸ਼ੇ ਦਾ ਸੁਦਾਕਰ ਫੜ ਹੁੰਦੇ ਨੇ ਇੰਟਰਨੈਟ ਦੇ ਉੱਤੇ ਫੇਸਬੁੱਕ ਉੱਤੇ ਦੇਖੋ ਕਿੱਦਾਂ ਕਿੱਦਾਂ ਫੋਟੋਆਂ ਘੁੰਮਦੀਆਂ ਜੀ ਅਸੀਂ ਫਲਾਂ ਦੇ ਨਾਲ ਫੋਟੋ ਨਹੀਂ ਫਲਾਂ ਦੇ ਨਾਲ ਫੋਟੋ ਆ ਕਿੰਨੇ ਕੁ ਬੰਦੇ ਜਿਹਨਾਂ ਨੇ ਗ੍ਰਿਫਤਾਰ ਕਰਕੇ ਅੰਦਰ ਦਿੱਤੇ ਕਿਵੇਂ ਕਰਨਾ ਚਮਚਾਗਿਰੀ ਦੇ ਕਣ ਚਮਚਾਗਿਰੀ ਦੀ ਕੋਈ ਹੱਦ ਹੁੰਦੀ ਹੈ ਤੇ ਮੂੰਹ ਰੱਖਣ ਵਾਲੇ ਨੂੰ ਲੋਕੀ ਮੂਰਖ ਕਹਿੰਦੇ ਆ ਤੇ ਆਪਾਂ ਸਭ ਤੋਂ ਵੱਡੇ ਮੂੰਹ ਰੱਖਣ ਵਾਲੇ ਲੋਕ ਆ ਮੂੰਹ ਰੱਖਣ ਵਾਲੇ ਪਤਾ ਕਿਵੇਂ ਪਿੰਡਾਂ ਵਿੱਚ ਉੱਠੋ ਕਿਸੇ ਦੇ ਪਿੰਡ ਦੇ ਵਿੱਚ ਕੋਈ ਕਾਂਗਰਸ ਦਾ ਚੇਅਰਮੈਨ ਕਿਸੇ ਦੇ ਪਿੰਡ ਵਿੱਚ ਅਕਾਲੀਆਂ ਦਾ ਚੇਅਰਮੈਨ ਕਿਸੇ ਦੇ ਵਿੱਚ ਫਲਾਨੀ ਪਾਰਟੀ ਦਾ ਕਿਸੇ ਫਲਾਨੀ ਪਾਰਟੀ ਦਾ ਕੋਈ ਬੀਜੇਪੀ ਦਾ ਚੇਅਰਮੈਨ ਪਹਿਲਾਂ ਉਹਨਾਂ ਦੀਆਂ ਚਪਲਾਂ ਛੱਡੋ ਪਹਿਲਾਂ ਉਹਨਾਂ ਦੇ ਨਾਲ ਪੱਕ ਕਰੋ ਇੱਕ ਕਿ ਨਹੀਂ ਤੇਰੇ ਘਰ ਅਸੀਂ ਕਿਸੇ ਵਿਆਹ ਸ਼ਾਦੀ ਤੇ ਆਉਣਾ ਨਹੀਂ ਤੈਨੂੰ ਆਪਣੇ ਵਿਆਹ ਸ਼ਾਦੀ ਤੇ ਸੱਦਣਾ ਨਹੀਂ ਅਸਤੀਫਾ ਦੇ ਕੇ ਇੱਥੇ ਆਣ ਕੇ ਚੱਕਾ ਲਾ ਲੈ ਨਹੀਂ ਕਿਸਾਨਾਂ ਦੇ ਮੁੱਦੇ ਉੱਤੇ ਲੜਾਈ ਲੜ ਨਾ ਬਈ ਇਹ ਤੇ ਪਿੰਡ ਵਿੱਚ ਵਸਣ ਵਾਲਾ ਇਹ ਤੇ ਮੂੰਹ ਮਲਾਜ਼ਮ ਦੀਆਂ ਬਾਤਾਂ ਨੇ ਜਾਂ ਮੂੰਹ ਰੱਖ ਲਓ ਜਾਂ ਸਮਾਜ ਰੱਖ ਲਓ ਜਾਂ ਕਿਸਾਨੀ ਰੱਖ ਲਓ ਜਾਂ ਮਜ਼ਦੂਰੀ ਰੱਖ ਲਓ ਬਚਣੀ ਇੱਕੋ ਹੀ ਚੀਜ਼ ਹੈ ਕਿਉਂਕਿ ਬਾਬਾ ਜਰਨੈਲ ਸਿੰਘ ਕਹਿੰਦਾ ਸੀ ਉਹ ਕਹਿੰਦਾ ਦੁਨੀਆ ਦੇ ਲੋਕੋ ਹੱਥ ਅੱਡਿਆਂ ਤੇ ਭੀਖ ਮਿਲਦੀ ਹੈ ਭੀਖ ਹੱਕ ਲੈਣੇ ਪੈਂਦੇ ਨੇ ਤੇ ਹੱਕ ਲੈਣ ਵਾਸਤੇ ਛਾਤੀ ਚ ਦਮ ਹੋਣਾ ਚਾਹੀਦਾ ਮਰਦਾਂ ਵਾਲੀ ਜ਼ਿੰਦਗੀ ਜੀਓ ਹੱਥ ਅੱਡ ਕੇ ਭੀਖ ਨਹੀਂ ਕਿਉਂਕਿ ਸਿੱਖ ਭਿਖਾਰੀ ਨਹੀਂ ਪੰਜਾਬੀ ਭਿਖਾਰੀ ਨਹੀਂ ਕਿਸਾਨ ਭਿਖਾਰੀ ਨਹੀਂ ਇਹ ਦੂਜੇ ਦਾ ਢਿੱਡ ਭਰਨ ਵਾਲਾ ਉਹਨਾਂ ਹੱਕਾਂ ਦੀ ਵਾਸਤਾ ਕੱਢ ਜੇ ਤਾਂ ਗਾ ਕੇ